पहले तो इन्हें नोटबंदी लिया उदो साढ़े घर तो झूठ खाता घर तो छित्र पवाई बंदा तो उदो सू बहुत बुरा लगे तो फिर इन्हें करोना लियाती फिर सानू अंदर बाड़ता मुंडिया ने भी तुम अंदर ही रहो बहर ना निकला करो मां वर्गा कणछावां बूटा मैनू किधरे नजर ना आवे जिस तो लैके छां उधारी रब ने स्वर्ग बनाए अजिहां साडियां मावां जिन्हां नूं इन्ना प्यार मिल रहा है वो इत्थे सरकार ने सड़कां ते रोलण लई मजबूर करती हैं। तुसी देख रहे हो इत्थे बैठे ने सड़क ते पूंजे बैठ के काम कर रहे ने उन्हां नाल गलबात करदे हां। सत श्री अकाल माता जी। सत श्री अकाल जी। किहड़ी जगह तो आए हो? असीं पधौड़ तो मज्जू कोल तो आए हैं जी, बरनाला जिला। किन्ना समा हो गया इत्थे बैठे नूं? इत्थे सानूं महीना हो गया जी, 2 महीने असीं 3 महीने हो गए सानूं तां पिंड च बैठे रहे उत्थे। जी हाँ, क्योंकि संघर्ष तां कई महीने पहलां दा ही चल रहा ते इत्थे लगातार महीना हो गया, महीने तो बाद समा हुण गुजर रहा इत्थे बैठे नूं, उदों तो ही माता जी हुणी इस जगह दे उपर आए ने। की कहना चाहुंदे हो मोदी सरकार नूं? मोदी सरकार नूं असीं ऐं कहना चाहुंदे हां वी असीं आपदे रद्द करा के जावांगे, उन्ना चिर जांदे नहीं, बाद च वी असीं बैठांगे। साडे नाल पहलां इहने बहुत कीती आ, पहले तां इहने नोटबंदी लियांदी उदों साडे ते घरां तों झूठ खाधा घरां तों छित्र पवाई बंदिआं तों, उदों सानूं बहुत बुरा लग्गिआ। फिर इन्हें करोना लियाती फिर सानू अंदर बाड़ता मुंडिया ने भी तुम अंदर ही रहो बहर ना निकला करो भी करोना करोना। तुम मानते हो भी करोना है? असं नहीं कहते करोना, मैं कहती होंगी सी मोदी कोई सप कडूगा मुंडिया नू, मैं कहती सी मैं बहर नहीं जान दे सप कडूगा, तो उन्हें सप कढ़ता। हुण मैं कहनी हाँ हुण सानू सड़कां ते बहता, असं सड़कां ते बैठा रहांगे उन्ना चिर जिन्ना चिर सानू मोदी कोई रद्द नहीं करता। तुम देख लो भी माता हुण इह घर दे विच जिहड़े बजुर्ग बैठे ने ना सियाणियां मावां साडियां इन्हां नूं पहलां इह गल्लां दी भिणक लग जांदी है। हुण कहिंदे वी देख लो माता जी कहिंदे असीं बच्चिआं नूं कही गए हां वी मोदी कोई ना कोई सप कढूगा, उह हुण असीं देख ही रहे हां ना वी की सप कढिआ। देख लो सड़कां ते साडे मां बाप साडीआं भैणां भरा इत्थे रोलण लई मजबूर हो गए, ते हर चीज़ तुहानूं इत्थे मिल रही है जां तुसीं कोई किसे ना किसे दिक्कत दा सामना करना पै रिहा? सानूं कोई दिक्कत नहीं हैगी, असीं छीआं छीआं महीनां दा राशन आपदे घरां तों लै के आए हां जी, घरां तों लै के आए हां जी जी, उहनां चिर रहांगे ਸਾਡਾ ਚੱਲੂਗਾ ਜਿੰਨਾ ਚਿਰ। ਮੋਦੀ ਦਾ ਕਹਿੰਦਾ ਇਹ ਜਿਹੜੇ ਕਾਨੂੰਨ ਨੇ ਕਿਸਾਨਾਂ ਵਾਸਤੇ ਬਹੁਤ ਫਾਇਦੇਮੰਦ ਨੇ। ਸਾਨੂੰ ਕੋਈ ਫਾਇਦਾ ਨਹੀਂ ਲੱਗਦਾ, ਸਾਨੂੰ ਤਾਂ ਉਹੀ ਚੰਗੇ ਆ ਜਿਹੜੇ ਸਾਡੇ ਕੋਲ ਪਹਿਲਾਂ ਸੀ, ਇਹ ਤਾਂ ਕਾਨੂੰਨ ਸਾਨੂੰ ਚੰਗੇ ਨਹੀਂ ਲੱਗਦੇ। ਸਾਨੂੰ ਮੋਦੀ ਵਿਆਹ ਵਰਗਾ ਲੱਗਦਾ, ਜੇ ਸਾਨੂੰ ਮੋਦੀ ਦੱਸ ਜੇ ਅਸੀਂ ਵੋਟੀ ਵੋਟੀ ਕਰ ਦਿਓ ਜੀ, ਇੰਨਾ ਸਾਨੂੰ ਮੋਦੀ 'ਤੇ ਆ। ਦੇਖ ਲਓ ਇੰਨਾ ਜ਼ਿਆਦਾ ਦੁਖੀ ਮੋਦੀ ਨੇ ਇਸ ਹੱਦ ਤੱਕ ਕਰਤਾ, ਕਹਿੰਦੇ ਵੋਟੀ ਵੋਟੀ ਕਰ ਦਿਆਂਗੇ ਜੇ ਸਾਨੂੰ ਮੋਦੀ ਮਿਲ ਜਾਵੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਤਾ? ਅਸੀਂ ਤਾਂ ਉਹ ਕਹਿਣਾ ਚਾਹੁੰਦੇ ਹਾਂ ਵੀ ਜੋ ਮੋਦੀ ਕਹਿੰਦਾ ਕਿਸਾਨਾਂ ਦੇ ਫਾਇਦੇ ਦੀ ਗੱਲ ਹੈ, ਸਾਨੂੰ ਨਹੀਂ ਚਾਹੀਦਾ ਫਾਇਦਾ, ਸਾਨੂੰ ਤਾਂ ਕਾਨੂੰਨ ਰੱਦ ਚਾਹੀਦੇ ਆ। ਜਿੰਨਾ ਚਿਰ ਕਰਦਾ ਨਹੀਂ ਅਸੀਂ ਜਾਣਾ ਨਹੀਂ, 6 ਮਹੀਨੇ ਲੱਗ ਜਾਣ, ਸਾਲ ਲੱਗ ਜਾਵੇ, ਮਹੀਨਾ ਹੋ ਗਿਆ ਬੈਠੇ ਆ ਉਹਨੂੰ, ਅਤੇ ਅਸੀਂ ਉਹਨਾਂ ਚਿਰ ਜਾਣਾ ਨਹੀਂ, ਸਾਡੇ ਬੱਚੇ ਵੀ ਨਾਲ ਆ, ਸਭ ਕੁਛ ਨਾਲ ਆ, ਸਾਰੇ ਪਰਿਵਾਰ ਸਮੇਤ ਆਏ? ਹਾਂ ਸਾਰੇ ਪਰਿਵਾਰ ਹੀ ਆਏ। ਕਿਵੇਂ ਮਹਿਸੂਸ ਕਰਦੇ ਇੱਥੇ ਆ ਕੇ? ਮਹਿਸੂਸ ਤਾਂ ਤੁਹਾਨੂੰ ਪਤਾ ਸੜਕਾਂ 'ਤੇ ਰੋਲਤਾ, ਘਰ ਛੱਡਣ ਨੂੰ ਕਿਹਦਾ ਜੀ ਕਰਦਾ, ਪਰ ਬੱਚਿਆਂ ਦੇ ਮਾਰਿਆਂ ਨੂੰ ਆਉਣਾ ਪਿਆ ਹੁਣ ਇੱਥੇ, ਮਹੀਨਾ ਹੋ ਗਿਆ ਬੈਠਿਆਂ ਨੂੰ, ਹੋਰ ਵੀ ਜਿੰਨਾ ਚਿਰ ਬੈਠਣਾ ਪਿਆ ਬੈਠਾਂਗੇ, ਜਾਂਦੇ ਨਹੀਂ ਸਾਰਾ ਪਰਿਵਾਰ ਨਾਲ, ਚੱਕਰ ਪਿੰਡ ਤੋਂ ਅਸੀਂ। ਠੀਕ ਹੈ ਠੀਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਅਸੀਂ ਕਹਿਣਾ ਚਾਹੁੰਦੇ ਹਾਂਗੇ ਵੀ ਜਿਹੜੇ ਇਹ ਕਾਨੂੰਨ ਮੋਦੀ ਨੇ ਬਣਾਏ ਹੈਗੇ ਉਹਨੂੰ ਰੱਦ ਕਰਨੇ ਪੈਣਗੇ, ਕਿਉਂਕਿ ਜਦੋਂ ਇੰਨੀ ਦੁਨੀਆ ਬੈਠੀ ਹੈਗੀ, ਪੂਰੇ ਹਿੰਦੁਸਤਾਨ ਦੀ ਦੁਨੀਆ ਸੜਕਾਂ 'ਤੇ ਬੈਠੀ ਆ, ਆਹ ਤੁਹਾਡੇ ਸਾਹਮਣੇ ਲਸਣ ਕੱਟ ਰਹੀਆਂ ਹੈਗੀਆਂ ਲੇਡੀਜ਼ ਹੈ ਨਾ, ਅਤੇ ਉਹਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਹੈਗੀਆਂ, ਔਰ ਇਹ ਕਾਨੂੰਨ ਉਹਨੂੰ ਰੱਦ ਕਰਨੇ ਪੈਣਗੇ, ਕਿਉਂਕਿ ਜਦੋਂ ਪਬਲਿਕ ਸਾਰੀ ਇਕੱਠੀ ਹੋਈ ਬੈਠੀ ਹੈਗੀ ਉਹ ਇਕੱਲਾ ਕੁਛ ਨਹੀਂ ਕਰ ਸਕਦਾ। ਸਾਨੂੰ ਇਹ ਕਾਨੂੰਨ ਨਹੀਂ ਚਾਹੀਦੇ ਜਦੋਂ ਕਿਸਾਨਾਂ ਨੂੰ ਨਹੀਂ ਚਾਹੀਦੇ, ਉਹ ਕਿਉਂ ਬਣਾਉਂਦਾ ਵਾ, ਉਹਨੇ ਕਿਉਂ ਬਣਾਇਆ ਜਦੋਂ ਸਾਨੂੰ ਚਾਹੀਦੇ ਨਹੀਂ? ਸਾਡੇ ਫਾਇਦੇ ਲਈ ਬਣਾਈਏ, ਸਾਨੂੰ ਸਾਡਾ ਫਾਇਦਾ ਚਾਹੀਦਾ ਨਹੀਂ, ਸਾਨੂੂੰ ਅਸੀਂ ਆਪਣੇ ਨੁਕਸਾਨ 'ਚ ਸੀ, ਨੁਕਸਾਨ ਹੀ ਚੰਗਾ ਸਾਨੂੰ। ਮੋਦੀ ਕਹਿੰਦਾ ਕਿਸਾਨਾਂ ਦਾ ਫਾਇਦਾ ਬਹੁਤ ਆ, ਉਹ ਸਮਝ ਨਹੀਂ ਰਹੇ। ਸਾਨੂੰ ਫਾਇਦਾ ਚਾਹੀਦਾ ਹੀ ਨਹੀਂ, ਉਹ ਸਾਨੂੰ ਸਮਝਾਉਣਾ ਚਾਹੁੰਦਾ, ਅਸੀਂ ਸਮਝਣਾ ਨਹੀਂ ਚਾਹੁੰਦੇ, ਠੀਕ ਹੈ ਨਾ। ਸਾਨੂੰ ਇਹ ਕਾਨੂੰਨ ਨਹੀਂ ਚਾਹੀਦੇ, ਜਦੋਂ ਸਾਨੂੰ ਨਹੀਂ ਚਾਹੀਦੇ ਉਹ ਧੱਕੇ ਨਾਲ ਸਾਡੇ 'ਤੇ ਕਾਹਤੋਂ ਥੋਪ ਰਿਹਾ ਵਾ, ਸਾਨੂੰ ਚਾਹੀਦੇ ਨੇ, ਇਸ ਕਰਕੇ ਉਹਨੂੰ ਰੱਦ ਕਰਨੇ ਪੈਣਗੇ। ਰੱਦ ਹੋਏ ਪਏ ਹੈਗੇ ਪਰ ਉਹ ਆਪਣੀ ਅੜੀ 'ਤੇ ਅੜਿਆ ਹੋਇਆ, ਅਸੀਂ ਆਪਣੀ ਜਿੱਦ ਪੂਰੀ ਕਰਕੇ ਜਾਵਾਂਗੇ। ਅੱਗੇ ਪਹਿਲਾਂ ਉੱਥੇ ਪੰਜਾਬ 'ਚ ਸੜਕਾਂ 'ਤੇ ਬੈਠੇ ਰਹੇ ਹਾਂ, ਹੁਣ ਮਹੀਨਾ ਇੱਥੇ ਹੋ ਗਿਆ ਸੜਕਾਂ 'ਤੇ ਰੁਲਦਿਆਂ ਨੂੰ ਜੀ। ਹਾਂਜੀ, ਦੇਖੋ ਪਹਿਲੀ ਵਾਰੀ ਇਹ ਇਤਿਹਾਸ ਦੇ ਵਿੱਚ ਹੋ ਰਿਹਾ ਵੀ ਕਿਸੇ ਚੀਜ਼ ਨੂੰ ਕੋਈ ਚੀਜ਼ ਦੇ ਰਹੇ ਹਾਂ ਉਹ ਲੈਣੀ ਨਹੀਂ ਚਾਹੁੰਦਾ, ਅਤੇ ਸਾਡੀ ਸਰਕਾਰ ਆ ਜਿਹੜੀ ਉਹ ਧੱਕੇ ਨਾਲ ਇਹ ਫਾਇਦਾ ਦੇਣਾ ਚਾਹੁੰਦੀ ਹੈ। ਕਿਸਾਨ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ ਕਿਸਾਨ ਏਕਤਾ, ਜ਼ਿੰਦਾਬਾਦ, ਜ਼ਿੰਦਾਬਾਦ।
ਮੋਦੀ ਮਰ ਗਿਆ ਹਾਏ ਹਾਏ ਮੋਦੀ ਮਰ ਗਿਆ ਹਾਏ ਹਾਏ ਸਾਰੇ ਪਿੱਟੋ ਹਾਏ ਹਾਏ ਸਾਰੇ ਪਿੱਟੋ ਹਾਏ ਹਾਏ ਮੋਦੀ ਮਰ ਗਿਆ ਹਾਏ ਹਾਏ ਸਾਰੇ ਪਿੱਟੋ ਹਾਏ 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 ਇਹ ਸਰਕਾਰਾਂ ਕਰਦੀਆਂ ਕੀ ਏਰਾ ਫੇਰੀ 420 ਆਪਦਾ ਹੱਕ ਲੈ ਕੇ ਜਾਵਾਂਗੇ ਜਮਾ ਨਹੀਂ ਜਾਂਦੇ ਲੈ ਕੇ ਜਾਵਾਂਗੇ ਮੋਦੀ ਨੂੰ ਵੱਢ ਕੇ ਜਾਵਾਂਗੇ ਅਸੀਂ ਬਹੁਤ ਔਖੇ ਹਾਂ ਵੀਰਾ ਸਾਨੂੰ ਮਹੀਨਾ ਹੋ ਗਿਆ ਬੈਠਿਆਂ ਨੂੰ ਘਰੋਂ ਛੱਡਿਆ ਕੇ ਸਾਡੇ ਜਵਾਕ ਵੀ ਝਾਕਦੇ ਆ ਵੀ ਸਾਡੀਆਂ ਮਾਈਆਂ ਆਉਣਗੀਆਂ ਘਰੇ ਸਾਥੋਂ ਘਰੇ ਨਹੀਂ ਜਾਇਆ ਜਾਂਦਾ ਅਸੀਂ ਇੱਥੇ ਹੀ ਰਹਾਂਗੇ ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਇੱਕ ਮਹੀਨਾ ਹੋ ਗਿਆ ਪੂਰਾ ਮਹੀਨਾ ਬਹੁਤ ਵੱਡੀ ਦੇਖੋ ਮਾਤਾ ਜੀ ਹਾਂਜੀ ਬਿਮਾਰ ਵੀ ਹੋ ਗਈ ਸੀ ਇੱਥੇ ਹੀ ਰਹਿਣਾ ਜੀ ਦੇਖੋ ਮਾਤਾ ਜੀ ਦੀ ਵੱਡੀ ਉਮਰ ਆ ਬਿਮਾਰ ਵੀ ਕਹਿੰਦੇ ਹੋ ਗਏ ਸੀ ਇਹਨਾਂ ਨੂੰ ਘਰ ਜਾਣ ਲਈ ਕਿਹਾ ਗਿਆ ਕਿ ਉੱਥੇ ਭੇਜ ਦਿੰਦੇ ਹਾਂ ਨਾ ਇਲਾਜ ਕਰਾਉਣਾ ਪਰ ਇਹ ਨਹੀਂ ਮੰਨੇ ਇੱਥੇ ਇਹਨਾਂ ਦੀ ਟ੍ਰੀਟਮੈਂਟ ਚੱਲ ਰਿਹਾ ਧਿਆਨ ਰੱਖਿਆ ਜਾ ਰਿਹਾ ਪਰ ਫਿਰ ਵੀ ਬਜ਼ੁਰਗਾਂ ਨੂੰ ਲਈ ਔਖਾ ਬਹੁਤਾ ਦੇਖੋ ਸੜਕ 'ਤੇ ਬੈਠੇ ਆ ਵੱਡੀਆਂ ਉਮਰਾਂ ਠੰਡ ਇਸੇ ਉਮਰ ਦੇ ਵਿੱਚ ਜ਼ਿਆਦਾ ਲੱਗਦੀ ਹੈ ਜਾਂ ਬੱਚਿਆਂ ਨੂੰ ਜ਼ਿਆਦਾ ਲੱਗਦੀ ਹੈ ਜਾਂ ਬਜ਼ੁਰਗਾਂ ਨੂੰ ਪਰ ਬੱਚੇ ਬਜ਼ੁਰਗ ਸਾਰੇ ਇੱਥੇ ਤੁਹਾਨੂੰ ਸੜਕ 'ਤੇ ਬੈਠੇ ਨਜ਼ਰ ਆਉਣਗੇ ਕੀ ਨਾਮ ਆ ਤੁਹਾਡਾ ਅਵਤਾਰ ਸਿੰਘ ਜੀ ਕਿੱਥੋਂ ਆਏ ਹੋ ਮੈਂ ਚੱਕਰ ਤੋਂ ਚੱਕਰ ਤੋਂ ਕੀ ਕਹਿਣਾ ਚਾਹੁੰਦੇ ਮੋਦੀ ਸਰਕਾਰ ਨੂੰ ਹਨਾ ਮੈਂ ਨਾ ਆਪਦੀਆਂ ਕਿਤਾਬਾਂ ਵੀ ਇੱਥੇ ਲੈ ਕੇ ਆਏਗਾ ਜਿਹੜੇ ਮੋਦੀ ਨੇ 3 ਗੰਦੇ ਕਾਨੂੰਨ ਬਣਾਏ ਆ ਹਨਾ ਉਹਨਾਂ ਨੂੰ ਰੱਦ ਕਰਵਾ ਕੇ ਜਾਊਂਗਾ ਮੈਂ ਪੇਪਰ ਵੀ ਆਪਦਾ ਇੱਥੇ ਹੀ ਦਿੱਤਾਗਾ ਜੀ ਤੇ ਹਨਾ ਜੇ ਜਾਣਾ ਉਹਨਾਂ ਚੱਕਰ ਅਸੀਂ ਜਾਣਾ ਨੀਗਾ ਹਾਂ ਉਹਨਾਂ ਚਿਰ ਜਾਣਾ ਨਹੀਂ ਨਹੀਂ ਤੇ ਇੱਥੇ ਹੁਣ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹਨਾ ਸਾਡੀਆਂ ਮਾਵਾਂ ਨੇ ਮੰਮੀ ਹੁਣੀ ਡੈਡੀ ਹੁਣੀ ਸਾਰੇ ਸੜਕਾਂ ਤੇ ਬੈਠੇ ਆ ਮਹੀਨਾ ਮਹੀਨਾ ਹੋ ਗਿਆ ਕੀ ਮਹਿਸੂਸ ਕੀ ਹੁੰਦਾ ਬੁਰਾ ਲੱਗਦਾ ਸਾਨੂੰ ਬਹੁਤ ਬੁਰਾ ਲੱਗ ਰਿਹਾ ਹੈਗਾ ਕਿ ਸਾਨੂੰ ਕਿਸਾਨ ਸੜਕਾਂ ਤੇ ਬੈਠੇ ਆ ਇੰਨੀ ਠੰਡ 'ਚ ਮਰਦੇ ਆ ਵਿਚਾਰੇ ਪੰਜਾਬ ਕਿਸਾਨ ਯੂਨੀਅਨ ਏਕਤਾ ਮੋਦੀ ਸਰਕਾਰ